नाइन्थ रोटी बाफता का मुंडा जी धक्के स्कूलों लैके जाता जी वो मैनू धक्के एक दिन लाता जी उन्हें मेरे फिर मैनू कहना भी आ जा चली मेरे धक्के जबरदस्ती करता जी किन्ने बार लाया थोड़े उन्हें नौ दस बार ही लाया मेरे की कह के लैके जाता सी तुहानू मैनू ऐ कह के लैके जाता जी भी आ चली आपां भी मैनू जाना पैंदा जी मैनू कहंदे जी मेरे घरे दसूंगा छोटी जूस दा काम आ जी मैं उत्थे बिजी रहना घरे नेरे होए आउना जी सवेरे साजरे छे बजे वग जांदा जी ते उहदे करके मैं घरे ध्यान ना दे सकिया जदों हुण मैनूं पता लग्गिया किस तों वी तेरा भतीजा चिट्टा पींदा जी ते मैं पता करदे करदे कोशिश करी ते फिर इहनूं बुलाया के मैं पुछिया वी पुत मैनूं दस दे वी की गल आ फिर इहने मैनूं दस्सिया वी डैडी हाँ मैनूं धक्के नाल परम नाउं दा मुंडा जी रोटी वास्ता तों वी उह लै के जांदा भी मैनूं डराउंदा धमकाउंदा भी नहीं मैं तेरे घरे जा के दसूंगा नहीं तैनूं मार दूंगा भी इदां दीआं गल्लां करदा तुहाडे नाल उहदी कदी गल होई मेरे नाल अज ये गल हुई सी जी मैं अज उहनूं फोन ते कहा वी छोटे भाई भी तूं साडा घर क्यों बर्बाद करदा असीं तां पहले वक्त दे मारे हुए टाइम गुजारा करदे आं भी इह इक जवाक आ आपदे माँ प्यो दा जे इह मर गया असीं की करांगे ते अगों मैनूं कहिंदा कहिंदा वा मैनूं कहिड़ा चाओ आ जा फलाना मां जी फिर कह तूं इहनूं लै के क्यों जांदा जे तैनूं कोई लालच नहीं ते कहिंदा जी मैं तां घरों बेदाखल करिया होया कहिंदा तूं ज़्यादा कहिंदा बदमाशी दिखाउंदा कहिंदा मैं कहिंदा डब च रखदा कहिंदा अजे थोनू कहिंदा चाचे भतीजे नूं कहिंदा गोल करके जाऊं रेहड़ी दी आ छोटे बच्चे ने भी इह नशियां ते लगण ते अगे होर दो चार बूटे लाउण ते भी साडा नशा विके जी पैसे भी तां ही लै जी हां जी हां जी इहनूं कबूतरां दा बहाना ला के भी मैं तैनूं कबूतर दबाउना आ जा कबूतर दिखाउना उत्थे लै गया जी लिजा के इहनूं कबूतर दे बदले पैसे देते इहने जी उहनूं इहनूं कहिंदा आ जा तैनूं कबूतर दिखा के लैके आउंदा जी तुहानूं इहने की दस्सिया किन्नी वार लाया मैनूं इहने दस्सिया जी कहिंदा जी मैं अठ दस वार कहिंदा मेरे ला चुके जदों इह बेहोशी दी हालत च घरे पहुंचदा सी किवें नहीं जी बेहोशी की हालत जी तो नहीं घर पहुँचा जाके उपर चढ़ के जबारे सौ जाता जी रोटी पानी खा के क्योंकि घरद्या भी मैं सवेरे इन्हों ठाल देना साजरे पांच बजे जी भी उठ के पढ़ पुड़ लो नहा धो लो भी वो बदले फिर ये जाके चढ़ के जबारे सौ जाता कि पता नहीं लगे लास्ट टाइम पता लगे भी बेहोश भी हो गया दो तीन दिन ये तीन चार दिन पहला जी बेहोश होकर इतने गिरिया पाया जी पंप दे लवे जी ते मैनूं किसी ने फोन करिया भी यार तेरा भतीजा ते मोटरसाइकिल समेत इत्थे गिरिया पिया जी मैं फटाफट उत्थों रोटवे पिंड नूं भज्जिया जी उत्थों दो बंदे नाल लै के असीं आए जदों इहनूं देखिया सानूं तां ऐ सीगा भी पूरा हो गया जी मैं तां बहुत ज़्यादा घबरा गया सीगा जी ते टेंशन हो गई सीगी भी इह की गल हो गई ते जदों इहनूं लिजा के फिर असीं पाणी दी टूटी थल्ले करिया जी उस तों बाद इहनूं
ਘੰਟੇ ਡੇਢ ਘੰਟੇ ਬਾਅਦ ਹੋਸ਼ ਆਈ, ਫਿਰ ਸਿਰਕਾ ਸੁਰਕਾ ਪਿਆ ਆ ਜੀ, ਸਿਰਕਾ ਸੁਰਕਾ ਪਿਆ ਕੇ ਹੁਣ ਇਹਦਾ ਮੈਂ ਪਰਸੋਂ ਦਾ ਖੋਜ ਕਰ ਰਿਹਾ ਸੀਗਾ ਵੀ ਇਹ ਕਿਹਦੇ ਨਾਲ ਜਾਂਦਾ ਜਾਂ ਕਿਹਨੇ ਇਹਨੂੰ ਪੀਣ ਲਾਇਆ, ਕੌਣ ਆ ਉਹ? ਹੁਣ ਪਤਾ ਲੱਗਾ, ਇਹਨੂੰ ਬੜਿਆ ਕੇ ਪੁੱਛਿਆ ਵੀ ਮੈਂ ਤੈਨੂੰ ਕੁੱਟਦਾ ਮਾਰਦਾ ਨਹੀਂ, ਕੁਛ ਨਹੀਂ ਕਹਿੰਦਾ। ਛੋਟੇ ਛੋਟੇ ਬੱਚੇ ਇਸ ਕੰਨਾਂ ਵੱਲ ਨੂੰ ਚੱਲ ਪਏ ਕਿ ਇਹ ਤਾਂ ਬੱਚੇ ਹੀ ਨਹੀਂ ਰਹਿਣੇ, ਫਿਰ ਕਹਿੰਦੇ ਸਕੂਲਾਂ 'ਚ ਕੌਣ ਜਵਾਕ ਪੜ੍ਹਾਊਗਾ, ਫਿਰ ਤਾਂ ਉਹਦੇ ਘਰੇ ਅਟਾ ਕੇ ਬਿਠਾ ਦੂਗੀ, ਕਿਹੜੀਆਂ ਨੌਕਰੀਆਂ ਪੜ੍ਹਾਉਂਦੇ? ਜੇਕਰ ਹੁਣ ਇਕੱਲਾ ਇਕੱਲਾ ਬੱਚਾ, ਜੇ ਹੁਣ ਫਰਜ਼ ਕਰੋ ਇਹ ਮਰ ਗਿਆ, ਇਹਦੇ ਮਾਂ ਕਾ ਕਿਹਦੇ ਬੈਠੂਗੀ ਜਾ ਕੇ? ਅਸੀਂ ਤਾਂ ਕਹਿੰਦੇ ਹਾਂ ਵੀ ਇਹਨਾਂ ਦੇ ਜੋ ਇਹਨਾਂ ਸਾਡੇ ਬੱਚੇ ਨੂੰ ਲਾਇਆ ਜਿਹਨੇ ਨਸ਼ੇ 'ਤੇ ਜੀ, ਵੀ ਉਹਨੂੰ ਫੜ ਕੇ ਸਰਕਾਰ ਅੰਦਰ ਦੇਵੇ ਅਤੇ ਅਗਾਂਹਾਂ ਵਾਸਤੇ ਨਸ਼ਾ ਬੰਦ ਹੋਵੇ, ਕਿਸੇ ਦਾ ਧੀ ਪੁੱਤ ਹੋਰ ਨਾ ਗਲਿਆ ਜਾਵੇ। ਦੇਖੋ ਜੀ, ਇਹ ਇੱਕ ਸਮਾਜਿਕ ਬੁਰਾਈ ਹੈ, ਆਪਾਂ ਕਿਸੇ ਵੀ ਸਰਕਾਰ ਨੂੰ ਇਹ 'ਚ ਦੋਸ਼ੀ ਨਹੀਂ ਮੰਨਦੇ। ਇਹ ਸਰਕਾਰਾਂ ਦਾ ਧਿਆਨ ਕੋਈ ਨਹੀਂ ਹੈ ਇਸ ਪਾਸੇ। ਦਮਗਜੇ ਪਹਿਲਿਆਂ ਨੇ ਵੀ ਬਹੁਤ ਮਾਰੇ, ਅਸੀਂ ਸਿੱਟਾਂ ਬਣਾਤੀਆਂ, ਨਸ਼ਾ ਬੰਦ ਕਰਤਾ ਪੁਰਾਣਾ, ਹੋ ਹੁਣ ਵੀ ਉਹੀ ਕੁਛ ਰਿਹਾ ਜੋ ਪਹਿਲਾਂ ਹੁੰਦਾ ਸੀ, ਨਸ਼ਾ ਉਸੇ ਤਰ੍ਹਾਂ ਵਿਕ ਰਿਹਾ। ਸਰਕਾਰ ਆਪ ਨਸ਼ੇ ਵਿਕਾਉਣ 'ਤੇ ਲੱਗੀ ਹੋਈ ਆ। ਜਿਹੜੇ ਸਰਕਾਰ ਨੇ ਆਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ, ਨਸ਼ਾ ਛਡਾਊ ਕੇਂਦਰ, ਉੱਥੇ ਵੀ ਨਸ਼ੇ ਦੀਆਂ ਗੋਲੀਆਂ ਮਿਲਦੀਆਂ ਨੇ। ਇੱਕ ਪਾਸਿਓਂ ਹਟਾ ਕੇ ਦੂਏ ਪਾਸੇ ਲਾਏ ਜਾ ਰਹੇ ਨੇ ਲੋਕ, ਜਿਹੜੇ ਆ ਹੁਣ ਜਿੱਥੋਂ ਗੋਲੀਆਂ ਮਿਲਦੀਆਂ ਨੇ। ਇਹ ਗੋਲੀਆਂ 'ਚ ਇੰਨਾ ਜ਼ਿਆਦਾ ਨਸ਼ਾ, ਜੇ ਕੋਈ ਸੌਖੀ ਬੰਦਾ ਇੱਕ ਗੋਲੀ ਖਾ ਲੇ ਮਰ ਸਕਦਾ, ਉਹਦੀ ਮੌਤ ਵੀ ਹੋ ਸਕਦੀ ਹੈ। ਦੋ ਦੋ ਤਿੰਨ ਤਿੰਨ ਨੌਜਵਾਨ ਜਿਹੜੇ ਖਾਂਦੇ ਨੇ, ਖਾਈ ਜਾਂਦੇ ਨੇ। ਸਰਕਾਰਾਂ ਦੀਆਂ ਗੱਲਾਂ ਬਾਤਾਂ ਰਹਿ ਗਈਆਂ ਜੀ, ਲੋਕਾਂ ਦੇ ਧੀ ਪੁੱਤ ਮਰ ਰਹੇ ਨੇ, ਕੋਈ ਪੁੱਛਦਾ ਨਹੀਂ ਹੈਗਾ। ਬਹੁਤ ਵੱਡੀ ਸਮੱਸਿਆ ਹੈ ਜੀ, ਜੇ ਨਹੀਂ ਕਹਿੰਦੇ ਇਹਦੇ ਨੂੰ ਤਾਂ, ਜਿਹੜੇ ਨਸ਼ੇ ਨੇ ਜੀ ਗੋਲੀਆਂ ਵਗੈਰਾ ਦੇ, ਟੀਕਿਆਂ ਦੇ, ਇਹਦੇ ਨਾਲ ਤਾਂ ਸਰਕਾਰ ਖਸਖਸ ਦੀ ਖੇਤੀ ਦੀ ਇਜਾਜ਼ਤ ਦਿੰਦੇ ਲੋਕਾਂ ਨੂੰ, ਉਹਦੇ ਨਾਲ ਘੱਟੋ ਘੱਟ ਬੰਦੇ ਮਰਦੇ ਤਾਂ ਨਹੀਂ ਹੈਗੇ, ਹਰ ਕ੍ਰਾਈਮ ਘੱਟ ਜਾਊਗਾ। ਨਸ਼ਾ ਖਾ ਕੇ ਜੇ ਕੋਈ ਕਰਨਗੇ ਖੇਤੀਬਾੜੀ 'ਚ ਕੰਮ ਕਰਨਗੇ, ਇਹ ਤਾਂ ਮੌਤ ਹੁੰਦੀ ਹੈ ਜੀ। ਆਹ ਟੀਕੇ ਲਾ ਕੇ ਤਾਂ, ਗੋਲੀਆਂ ਖਾ ਕੇ ਤਾਂ ਬੰਦੇ ਮਰ ਰਹੇ ਨੇ। ਸਾਡਾ ਹੁਣ ਛੋਟਾ ਜਿਹਾ ਪਿੰਡ ਹੈ, 500 ਵੋਟ ਹੈ ਸਾਡੇ ਪਿੰਡ 'ਚ, ਘੱਟੋ ਘੱਟ 200 ਬੰਦਾ ਨਸ਼ਾ ਕਰਦਾ। ਇਹ ਕਹਿੰਦੇ ਨੇ ਨਸ਼ਾ ਛਡਾ ਦਾਂਗੇ, ਕਿਹਦਾ ਕਿਹਦਾ ਛਡਾ ਦੇਣਗੇ? ਕਿਸੇ ਯਤਨ ਕਰਨ ਦੇ ਬਾਵਜੂਦ ਵੀ ਉਹ ਹਟ ਨਹੀਂ ਰਹੇ। ਇਹ ਮਨਜੋਤ ਸਿੰਘ ਬੱਚਾ ਜੀ, ਰੋਟੀ ਬਸਤਾ ਦਾ, ਇਹਦੇ ਚਾਚਾ ਜਸਵੀਰ ਸਿੰਘ ਜੀ, ਇਹਨਾਂ ਨੇ ਬਿਆਨ ਲਿਖਾਇਆ ਵੀ ਮੇਰੇ ਭਤੀਜੇ ਨੂੰ, ਕਿਸੇ ਨਾਲ ਦੇ ਪਿੰਡ ਰੋਟੀ ਬਸਤਾ ਦਾ ਮੁੰਡਾ, ਵੀ ਉਹਨੇ ਮੇਰੇ ਭਤੀਜੇ ਨੂੰ 4-10 ਨੂੰ ਕੋਈ ਨਸ਼ੀਲਾ ਟੀਕਾ ਲਾਤਾ। ਉਹਦੇ ਸੰਬੰਧ 'ਚ ਸਰ ਅਸੀਂ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਤਾ, 247 ਨੰਬਰ, ਇਹਦੀ ਤਫਤੀਸ਼ ਜਾਰੀ ਹੈ, ਰੇਡ ਵੀ ਕੀਤੀ ਹੈ, ਉਹ ਕਰੇ ਮਿਲਿਆ ਨਹੀਂ ਹੈਗਾ। ਇਹਨਾਂ ਦੇ ਦੱਸਣ ਮੁਤਾਬਕ ਵੀ 2-3 ਮਹੀਨਿਆਂ ਤੋਂ ਉਹਦੇ ਨਾਲ ਦੋਸਤੀ ਹੈ ਸਾਡੇ ਮੁੰਡੇ, ਪਰ ਉਹ ਵੱਡੀ ਉਮਰ ਦਾ, ਕਿੰਨੇ ਸਾਲ ਦੀ ਉਮਰ? ਉਹ 26-27 ਸਾਲ ਦੀ ਏਜ ਦਾ, ਪਰ ਇਹ ਦੋਨੋਂ ਇਕੱਠੇ ਗਰਾਊਂਡ ਜਾਂਦੇ ਸੀ ਕਹਿੰਦੇ ਨਾਭਾ, ਉੱਥੇ ਗਰਾਊਂਡ 'ਚ ਇਹਨਾਂ ਦੀ ਦੋਸਤੀ ਵੱਧ ਗਈ। ਉਹਦੇ ਇਹਨਾਂ ਦੇ ਕਹਿਣ ਮੁਤਾਬਕ ਹੈ ਵੀ ਸਾਡੇ ਬੱਚੇ ਨੂੰ ਉਹਨੇ ਟੀਕਾ ਲਾਇਆ, ਬਾਕੀ ਤਬਦੀਸ਼ ਅੱਗੇ ਜਦੋਂ ਬੰਦਾ ਆਊਗਾ ਸਾਂਭਲ ਤਬਦੀਸ਼ ਹੋਊਗਾ, ਪਤਾ ਲੱਗ ਜੂਗਾ, ਸਰੀਰ ਸਾਹਮਣੇ ਆ ਜੂਗੀ ਜੀ। ਉਹ ਕੀ ਕੰਮ ਕਰਦਾ? ਉਹ ਸਰ ਦਿਹਾੜੀ ਕਰਦਾ ਜੀ। ਇਹ ਮੁੰਡਾ ਕੀ ਕਰਦਾ ਛੋਟਾ ਜਿਹੜਾ? ਇਹ ਪੜ੍ਹਦਾ ਜੀ, ਇਹਦੇ ਫਾਦਰ ਦੀ ਡੈਥ ਹੋ ਗਈ ਹੈ, ਘਰੋਂ ਪੂਰੀ ਨੇ, ਇਹਦਾ ਚਾਚਾ ਰੇਹੜੀ ਲਾਉਂਦਾ ਜਿਹਨਾਂ ਨੇ ਬਿਆਨ ਲਿਖਾਇਆ, ਜੂਸ ਦੀ ਰੇਹੜੀ ਲਾਉਂਦਾ। ਉਹਦੇ ਕਹਿਣ ਮੁਤਾਬਕ ਮੈਂ ਉਹਨੂੰ ਪੁੱਛ ਵਿੱਚ ਪੁੱਤ ਤੂੰ ਕਦੋਂ ਦਾ ਇਹ ਕੰਮ ਕਰਦਾ? ਕਹਿੰਦਾ ਜੀ ਮੈਂ 1-2 ਵਾਰ ਪਹਿਲਾਂ ਗੋਲੀ ਖਾਧੀ ਹੈ, 2-3 ਵਾਰੀ ਮੈਂ ਟੀਕਾ ਲਾਇਆ ਜੀ। ਉਹ ਕੀ ਹੈ, ਦੋਨੋਂ ਜਿਵੇਂ ਇਕੱਠੇ ਜੀ, ਇਕੱਠੇ ਚਲੇ ਗਏ, ਇਕੱਠੇ ਆ ਗਏ, ਇਹ ਇਹਨਾਂ ਦੀ ਦੋਸਤੀ ਸੀ। ਜਦੋਂ ਇਹਨਾਂ ਦੇ ਘਰਦਿਆਂ ਨੂੰ ਪਤਾ ਲੱਗਿਆ ਵੀ ਆਹ ਗੱਲ ਹੈ, ਤਾਂ ਇਹਨਾਂ ਸਾਨੂੰ ਆ ਕੇ ਕੰਪਲੇਂਟ ਕੀਤੀ ਜੀ, ਅਸੀਂ ਬਿਆਨ ਲਿਖ ਕੇ ਉਹਦੇ ਚਾਚੇ ਦਾ ਪਰਚਾ ਦਰਜ ਕਰਤਾ। ਉਹ ਸਰ ਉਹਨਾਂ ਪਰਮਵੀਰ ਲੜਕਾ ਜੀ, ਜਿਹਦੇ ਖਿਲਾਫ਼ ਰੋਟੀ ਬਸਤਾ ਦਾ, ਜਿਹਦੇ ਖਿਲਾਫ਼ ਇਹਨਾਂ ਨੇ ਕਿਹਾ ਵੀ ਉਹ ਬੱਚੇ ਹਨ ਸਾਡੇ ਨੂੰ ਗਲਤ ਰਸਤੇ ਉਹਨੇ ਲਾਇਆ, ਬਾਕੀ ਉਹ ਘਰੋਂ ਭੱਜਿਆ ਹੋਇਆ ਜੀ। 77 ਦਾ ਜੀ ਚਿਲਡਰਨ ਐਕਟ।